लो जी, यह रहा टांडा शहर, जिले गुजरात का, बड़ा ही मशहूर कस्बा, बड़ी मशहूर सिटी। तुहानू मैं इस वेले टॉप ते व्यू दिखा रहा हां, चार चुफेरा। ठीक है जी, लुबाणे से किथे वस गए सन? लुबाणे दे एरिया से जी, हिंदू ब्राह्मण खत्री चंद एक मुसलमान अधिकार साहब। जो अकाली लहर चली है ना, जेडे मराले आले संत ने जिन्हें स्कूल बनाया संत प्रेम सिंह जी, हां जी, वो एक काफले की सूरत च आए सन, हिंदू महंता दे कब्जे तो आजाद कराया सी। ठीक, फिर उन्होंने नाम रखा सी अकाली गुरुद्वारा। 1921 च कब्जा आजाद करवाया गया हिंदू महंता को। ठीक है, अपना सरदार मान सिंह चक्की आले बहुत मशहूर बंदे सन, क्योंकि उन्हां दी चक्की उस दौर च बड़ी चलिया करदी, तो उत्थे लोकां नाल जाणा चबारा सुणदा है, लोग आए उन्हां नूं लाते। ठीक, दरवाजा पुराना हो गया, चुबारा बनिया सी गैलरी, मैं खुद देखिया बहुत अच्छी तरह। अच्छा अच्छा, लेकिन हूं साल डेढ़ हो गया गिर गया, तुम बैठा देखो, इतना का नाम ही नहीं किया हूं। अच्छा, मान सिंह वह भी लुबाने था? लुबाने जरा चाचे का पुत्र सी मक्खन सिंह, सामने ओहदे अपोजिट जरा इस पासे का उन्होंने मक्खन सिंह लंगरा भी कहते थे। अच्छा, ओहदा काल सी। चुबारा जी कैप्टन बाउकेर सिंह। घर सी दो भरा सी, प्रताप सिंह ते प्रहलाद सिंह। अच्छा, सन आप सूबेदार नथा सिंह। जी अस भाई असी टांडा कस्बा जिला गुजरात मशहूर बाजार मशहूर महल दिखाने तो बाद इस वे एक जेडी तुसी कह लो कि टापस बिल्डिंग ओदे ते खड़े हां ते छत उपर टांडा मेन वस्त च जेडी दरम्यान च जगह है ना। हां जी, असि उस जगह खड़े हां, चक्की हुंदी सी सरदार मान सिंह ते हाजी मोहम्मद जी हुंदी। अच्छा, ए हुण दो हिस्सेयां च जगह तकसीम हो गई है, अद्धा हिस्सा ओह सी जी जी, अद्धा हिस्सा सी तकरीबन छे मरले जगह सी ते अद्धे चक्की सी, पूरा कारखाना सी पांच सौ पहले। ठीक है, बिलकुल असि दरम्यान च ए सामने पुलिस स्टेशन है, ए सारा एरिया नजर आ रही है, वड्डी बिल्डिंग जी जी, सारिया टांडे जी, बल्ले बल्ले उस तू पिछे चले जाओ तो काजी चक पिंड शुरू हो जाता है। ठीक है, ठीक है, सारा एरिया इधर चले जाओ कक्याले, सुरखपुर एरिया वे, लेकिन जेडिया बिल्डिंग तुहानू नजर आ रही ने टांडे शहर चले। ठीक है जी, ठीक, ए साइड ते सामने मोटा आ जाता है पिंड सामने जी जी, जेडे सड़क देख रहे हो सामने, अगर कैमरा दिखा सके वो सड़क ते बुढ़न ते गुजग्रां, वो सड़क फिर सियालकोट ढले आली एडमिरल उन्होंने साइड चली जाती है। अच्छा जी, अच्छा। जेडे टावर नजर आ रहे ने टांडे कने, ठीक है, दोवे दोवे टावर जो नजर आ रहे ने ना, बल्ले बल्ले टावर ए सारा जेडा तुहानू बिल्डिंग नजर आ रही ने टांडा शहर, अगर ए साइड ते तुहाडा कैमरा दिखा सके, ए मेन रोड निकल जांदा सीधा रोड मेन जरनैली सड़क जिन्हें कहने भागवाल जलालपुर जट्टा गुजरात इवन के लाहौरी ए सीधी चली जाती है। अच्छा जी, ए सारा मतलब है टांडा वे असी मिड च खड़े हां, बिलकुल ओ लास्ट बिल्डिंग है टांडे की अभी ओ सामने अगर नजर आ रही है। तो जी टांडा अगर असी पार्टीशन तो पहले आले दिखाए ने। अच्छा, अगर जेड़ा नया टांडा बनया डिवेलप होया वो बाहर निकल गया, ए सामने खालसा स्कूल है। हाँ जी, बिल्डिंग बिलकुल सामने तो नजर आ रही है जी जी जी, झंडा पाकिस्तान का फ्लैग नजर आ रहा है जी जी, तो जी ए भी डॉक्यूमेंट्री बनावांगे अपनी तरीके पहले ना,
1937 चौकी सी। अच्छा, ते टांडे दा पुलिस स्टेशन थाना सी कड़ियाल। ठीक। 1937 नू कंप्लीट हुई सी। अच्छा, चौकी। हाँ। पाला सिंह एक टांडे दा सिपाही सी, ओह भी हत्या करिया। वाह जी। 1997 फिर इन पुलिस स्टेशन दा दर्जा दिता गया। 5 साल पहले यह नवी बिल्डिंग बनी, तकरीबन 4 साल पहले। उस तो पहले हादसा बिल्डिंग चबारा बरांडे बड़ी जबरदस्त बिल्डिंग सी, जिथे थाना मौजूद सी, चौकी सी। उस 97 तक चलिया। हाँ, चौकी सी। 3 साल पहले नवी बिल्डिंग बनी। जी जी जी, ठीक हो। लो जी, यह रहा टांडा शहर, जिले गुजरात का बड़ा ही मशहूर कस्बा, बड़ी मशहूर सिटी। थानू मैं इस वे टॉप से भी दिखा रहे हैं, चार चुफेरा। ठीक है जी। लुबाने से किथे वसदे सन? लुबाने दे एरिया से जी। हिंदू, ब्राह्मण, खत्री, चंद एक मुसलमान अधिकार सन। ਤੁਸੀਂ ਦੱਸਿਆ ਕਿ 97% ਜਿਹੜੀ ਆਬਾਦੀ ਸੀ ਟਾਂਡੇ ਦੇ ਵਿੱਚ, ਸਿਰਫ ਇੱਕ ਮਸਜਿਦ ਸੀ ਟਾਂਡੇ ਦੀ, ਇਹਨੂੰ ਕਹਿੰਦੇ ਸੀ ਮਸਜਿਦ ਤਲਾਬ ਵਾਲੀ ਜਾਂ ਛੱਪੜ ਵਾਲੀ ਮਸਜਿਦ। ਠੀਕ ਹੈ। ਉਸ ਵਕਤ ਤਕਰੀਬਨ 5-6 ਮਰਲੇ ਚ ਸੀ। ਇਹ ਹੁਣ ਨਵੇਂ ਸ਼ੁਰੂ ਹੈ, 3ਰੀ ਦਫ਼ਾ ਤਮੀਰ ਹੋਈ ਹੈ। ਠੀਕ। ਇਹ ਛੱਪੜ ਸੀ, ਇਹ ਫਿਰ ਗੌਰਮੈਂਟ ਨੇ ਬਾਅਦ ਚ ਪਾਣੀ ਗੰਦਾ ਹੋ ਗਿਆ, ਮਿੱਟੀ ਪਵਾਈ ਤੇ ਪਾਰਕ ਬਣਾ ਦਿੱਤਾ। ਲੋਕ ਇਹਨੂੰ ਯੂਜ ਕਰ ਰਹੇ ਨੇ, ਮਤਲਬ ਦਰਵਾਜ਼ਾ ਸੀ ਸਾਡੀ ਚੱਕੀ ਦਾ, ਜਦੋਂ ਪਾਣੀ ਜ਼ਿਆਦਾ ਆਉਂਦਾ ਸੀ ਤੇ ਬੰਨੇ ਤੋਂ ਲੰਘ ਕੇ ਜਾਣਾ ਪੈਂਦਾ ਸੀ। ਇਹ ਸਿੱਧਾ ਕਾਲਜ ਰੋਡ ਵੀ ਇਹਨੂੰ ਕਹਿੰਦੇ ਨੇ, ਘੜੀਆਂ ਰੋਡ ਵੀ ਕਹਿੰਦੇ ਨੇ। ਠੀਕ। ਇਹ ਜਿਹੜੀ ਸਾਈਡ ਹੈ ਸਿੱਧੀ ਜਲਾਲਪੁਰ ਜੱਟਾਂ ਗੁਜਰਾਤ ਲੋਕ ਕਰੀ ਜਾਂਦੀ ਹੈ। ਠੀਕ ਹੈ। ਬਸ ਬਾਜ਼ਾਰ ਦੇ ਨਾਂ ਤੇ ਜਾਣਾ ਕਹਿੰਦਾ ਜਾਂ ਕੋਈ ਮਹੱਲਾ ਵੀ ਦੇ ਨਾਲ? ਮੈਂ ਬਾਜ਼ਾਰ ਦੇ ਨਾਂ ਸਹੀ ਸਹੀ ਆ ਬਾਅਦ ਚ ਬਣੀ ਹੋਏ ਬਾਅਦ ਬਣੀ। ਅੱਛਾ ਅੱਛਾ, ਮਦੀਨਾ ਕਲਾਸ ਹਾਊਸ, ਰਾਣਾ ਮੁਹੰਮਦ ਅਫਜ਼ਲ ਸਾਹਿਬ ਦੀ ਦੁਕਾਨ ਹੈ ਜੀ, ਮਦੀਨਾ ਮਾਰਕੀਟ, ਮੇਨ ਬਾਜ਼ਾਰ, ਟਾਂਡਾ। ਹਾਂਜੀ, ਮਤਲਬ ਦੁਨੀਆਂ ਦੀ ਹਰ ਚੀਜ਼ ਇੱਥੇ ਮਿਲ ਜਾਂਦੀ ਹੈ। ਠੀਕ ਹੈ ਜੀ। ਇੱਕ ਹੈ ਪੁਰਾਣੀ ਦੁਕਾਨ, ਕੱਪੜੇ ਦੀ ਦੁਕਾਨ, ਦਰਵਾਜ਼ਾ ਸੁਭਾ ਹੀ ਪੁਰਾਣਾ ਜੀ, ਹੈ ਨਾ, ਉਹੀ ਪੁਰਾਣੇ ਲਾਗ ਜੀ ਦੇਸੀ। ਠੀਕ ਜੀ।
टांडा जिले गुजरात का बड़ा मशहूर कस्बा जी, जिदी तारीफ नसीब कभी भी फरामोश नहीं कर सकते। अच्छा, भी पुरानी दुकान है जी, क्या मैं पाकिस्तान बनी पहले का दरवाजा कोई लाख भी बाजार दस है जी। अच्छा अच्छा, पुरानिया गलिया शुरू होने गुरुद्वारे का मेन गेट हों जगह गुरुद्वारा सी। गुरुद्वारा होंगे अस कोई तकरीबन पैंती के करीब गुरुद्वारे सन जी। सब तू वा टांडा दे अकाली गुरुद्वारा उस साइड लैके जा रहा ए भी जी। वेखो तुसी पुरानी नानक शाही अड्डा ਇਹ ਲੋਕ ਹੁਣ ਵਕਤ ਦੇ ਨਾਲ ਨਾਲ ਇਹਨਾਂ ਚੀਜ਼ਾਂ ਦੀ ਜ਼ਰੂਰਤ ਖਤਮ ਹੁੰਦੀ ਗਈ। ਮਹੱਲਾ ਹੈਗਾ ਹੈ ਕਿ ਨਹੀਂ? ਮਹੱਲਾ ਹੀ ਨਹੀਂ, ਕਿਹੜਾ ਕਿਹੜਾ ਮਹੱਲਾ? ਕਿਹੜਾ ਪੁਰਾਣਾ ਅਕਾਲੀ ਗੁਰਦੁਆਰਾ? ਅਕਾਲੀ ਗੁਰਦੁਆਰਾ ਵਾਲਾ ਮਹੱਲਾ? ਅੱਛਾ ਅੱਛਾ, ਇਸ ਜਗ੍ਹਾ ਇਹ ਜਗ੍ਹਾ ਜੀ ਤੁਸੀਂ ਕੈਮਰਾ ਮਾਰੋ। ਹਾਂ, ਇਹ ਬੜਾ ਹਿਸਟੋਰੀਕਲ ਜਗ੍ਹਾ ਹੈ। ਠੀਕ ਹੈ। ਇਹ 1921 ਚ ਮਹੰਤਾਂ ਦੇ ਕਬਜ਼ੇ ਚ ਸੀ ਗੁਰਦੁਆਰਾ। ਅੱਛਾ, ਜਿਹੜਾ 1921 ਜਦੋਂ ਅਕਾਲੀ ਲਹਿਰ ਚੱਲੀ ਆ। ਹਾਂਜੀ ਹਾਂਜੀ, ਅੱਗੇ ਆਓ ਖੁੱਲਿਆ ਸਾਰੀ ਜਗ੍ਹਾ ਮਸਜਿਦ। ਅੱਛਾ ਅੱਛਾ, ਸਾਰੀ ਇੱਕ ਹੀ ਜਗ੍ਹਾ। ਠੀਕ ਹੈ, ਅੰਦਰ ਆਓ। ਗੁਰਦੁਆਰੇ ਸਾਹਿਬ ਵਾਲੀ ਜਗ੍ਹਾ ਮਸਜਿਦ ਬਣਾ ਦਿੱਤੀ ਗਈ। ਸਭ ਤੋਂ ਵੱਡਾ ਗੁਰਦੁਆਰਾ ਟਾਂਡੇ ਦਾ ਸੀ। ਅੱਛਾ ਅੱਛਾ ਅੱਛਾ, 1921 ਦੇ ਵਿੱਚ ਬਣਾਇਆ ਗਿਆ? ਨਹੀਂ ਨਹੀਂ, 1921 ਦੇ ਆਜ਼ਾਦ ਕਰਾਇਆ ਗਿਆ ਸੀ। ਆਜ਼ਾਦ ਕਰਾਇਆ ਗਿਆ ਸੀ ਕਿੰਨਾ ਕੋਲ? ਅੰਦਰ ਕੈਮਰਾ ਮੈਂ ਮਾਰ ਸਕੋ? ਠੀਕ ਹੈ। ਬੜੀ ਹਿਸਟੋਰੀਕਲ ਜਗ੍ਹਾ ਦੇ, ਪਾਰਟੀਸ਼ਨ ਤੋਂ ਪਹਿਲੇ ਬੜਾ ਵੱਡਾ ਗੁਰਦੁਆਰਾ ਸੀ। ਠੀਕ ਹੈ, ਪਾਰਟੀਸ਼ਨ ਤੋਂ ਬਾਅਦ ਇਹਨੂੰ ਫਿਰ ਮਸਜਿਦ ਚ ਕਨਵਰਟ ਕਰ ਦਿੱਤਾ ਗਿਆ। ਜ਼ਿਕਰ ਹੋ ਗਏ ਜੀ ਜੀ, ਇਹ ਸਭ ਤੋਂ ਵੱਡਾ ਗੁਰਦੁਆਰਾ ਹੈ। ਤੁਸੀਂ ਦੇਖ ਸਕਦੇ ਹੋ ਇਹਦੀ ਜਗ੍ਹਾ, ਬਹੁਤ ਜਗ੍ਹਾ ਵੀ ਗਈ ਉਹ ਐਂਡ ਤੱਕ। ਠੀਕ, ਇਹ ਜਦੋਂ ਅਕਾਲੀ ਲਹਿਰ ਚੱਲੀ ਹੈ ਨਾ, ਤੇ ਜਿਹੜੇ ਮਰਾਲੇ ਵਾਲੇ ਸੰਤ ਨੇ ਜਿਹਨਾਂ ਸਕੂਲ ਬਣਾਇਆ, ਸੰਤ ਪ੍ਰੇਮ ਸਿੰਘ ਜੀ, ਹਾਂਜੀ, ਉਹ ਇੱਕ ਕਾਫਲੇ ਦੀ ਸੂਰਤ ਚ ਆਏ ਸਨ ਤੇ ਹਿੰਦੂ ਮਹੰਤਾਂ ਦੇ ਕਬਜ਼ੇ ਤੋਂ ਆਜ਼ਾਦ ਕਰਾਇਆ ਸੀ। ਫਿਰ ਇਹਦਾ ਉਹਨਾਂ ਨਾਂ ਰੱਖਿਆ ਸੀ ਅਕਾਲੀ ਗੁਰਦੁਆਰਾ। 1921 ਚ ਇਹ ਕਬਜ਼ਾ ਆਜ਼ਾਦ ਕਰਵਾਇਆ ਗਿਆ ਹਿੰਦੂ ਮਹੰਤਾਂ ਕੋਲੋਂ। ਠੀਕ, ਫਿਰ ਬੜੀ ਇੱਥੇ ਰੌਣਕ ਹੁੰਦੀ ਸੀ। ਪਾਰਟੀਸ਼ਨ ਤੋਂ ਬਾਅਦ ਫਿਰ ਉਹ ਸਿੱਖ ਚਲੇ ਗਏ, ਲੇਕਿਨ ਸਭ ਤੋਂ ਵੱਡਾ ਗੁਰਦੁਆਰਾ ਆਇਆ ਸੀ ਅਕਾਲੀ ਗੁਰਦੁਆਰਾ। ਠੀਕ, ਸ਼ਹਿਰ ਟਾਂਡਾ ਜ਼ਿਲ੍ਹਾ ਗੁਜਰਾਤ। ਲਿਖਿਆ ਸੰਗੇ ਬੁਨਿਆਦ ਇਸ ਮਸਜਿਦ ਦਾ ਜਿਹੜਾ ਨੀਂਹ ਪੱਥਰ ਉਹ ਰੱਖਿਆ ਗਿਆ ਮਾਰਚ 1959 ਤੇ ਨਵੰਬਰ ਦੇ 1995 ਵਿੱਚ ਇਹਦੀ ਮੁਕੰਮਲ ਮਤਲਬ ਤਕਮੀਲ ਹੋ ਸਕੀ, ਬਣ ਸਕੀ। ਠੀਕ ਹੈ ਜੀ, ਕੁਝ ਸਾਰਾ ਪੁਰਾਣਾ ਗੁਰਦੁਆਰੇ ਵਾਲਾ ਮੌਜੂਦ ਹੈ। ਅੱਛਾ ਅੱਛਾ, ਠੀਕ ਹੈ। ਮਸਜਿਦ ਰਹੀ ਜੀ ਇੱਥੇ ਖੂਹ ਸੀ? ਹਾਂ, ਖੂਹ ਦੇ ਉੱਤੇ ਮਸਜਿਦ। ਠੀਕ ਠੀਕ, ਵਾਪਸ ਅਸੀਂ ਬਾਜ਼ਾਰ ਚ ਆ ਗਏ ਹੈ ਵਾਲੀ। ਅੱਛਾ ਅੱਛਾ, ਉਹੀ ਹਲਵਾਈ ਸਨ। ਕਿਆ ਮੈਂ ਪਾਕਿਸਤਾਨ ਤੋਂ ਪਹਿਲੇ ਦਾ ਪੋਸਟ ਆਫਿਸ? ਬਿਲਡਿੰਗ ਪੁਰਾਣੀ ਆ ਸੋ ਭਾਈ? ਠੀਕ, ਬਾਬੂ ਕੀ ਚੀਜ਼
ਪੱਠੀ ਇੱਕ ਮਿੰਟ ਹੈ ਜੀ ਜਿੱਥੇ ਉਹ ਕਦੀ ਮਾਈ ਦਾਣੇ ਭੁੰਨਦੀ ਸੀ ਹੈ ਨਾ ਕਿਸੇ ਦੌਰ ਚ ਇੱਥੇ ਨਾ ਚੌਧਰੀ ਲੱਖੀ ਸਿੰਘ ਇੱਕ ਬੜਾ ਮਸ਼ਹੂਰ ਹੈ ਇੱਥੇ ਦਾ ਲਬਾਣਾ ਸੀ ਹੈ ਉਹਦਾ ਘਰ ਸੀ ਕੋਠੀ ਸਿੰਘ ਦੀ ਲੱਖੀ ਸਿੰਘ ਦੀ ਅੱਗੇ ਚੱਲੀ ਕੋਈ ਗੱਲ ਹਾਂਜੀ ਹੁਣ ਗੱਲ ਕਰੋ ਅਸੀਂ ਕਿਸ ਗਲੀ ਦੇ ਵਿੱਚ ਪੋਸਟ ਆਫਿਸ ਵਾਲਾ ਮਹੱਲਾ ਵੇ ਅੱਛਾ ਤੇ ਇਹ ਇੱਕ ਬੜਾ ਪੜ੍ਹਿਆ ਲਿਖਿਆ ਚੌਧਰੀ ਲੱਖੀ ਸਿੰਘ ਅੱਛਾ ਟੰਡ ਦਾ ਲਬਾਣਾ ਸੀ ਉਹਦਾ ਕੋਠੀ ਸੀ ਇੱਥੇ ਇਹ ਇਸ ਪਾਸੇ ਜਾਂ ਸਾਹਮਣੇ ਚਲੋ ਸਾਨੂੰ ਇੰਨੀ ਗੱਲ ਦੱਸ ਦੋ ਕਿ ਇਸ ਮਹੱਲੇ ਦੇ ਵਿੱਚ ਜਿਹੜੇ ਲੋਕ ਵੱਸ ਰਹੇ ਨੇ ਉਹ ਪਿੱਛੋਂ ਇੰਡੀਆ ਤੋਂ ਕਿਹੜੇ ਜ਼ਿਲ੍ਹੇ ਰਿਆਸਤ ਵਿੱਚ ਆਏ ਨੇ ਇੰਡੀਆ ਚ ਨਹੀਂ ਆਏ ਰਿਆਸਤ ਜੰਮੂ ਕਸ਼ਮੀਰ ਰਿਆਸਤ ਜੰਮੂ ਕਸ਼ਮੀਰ ਸਾਰੀ ਗਲੀ ਸਾਰੀ ਉੱਥੇ ਦੀ ਠੀਕ ਹੈ ਠੀਕ ਜਿਹੜੇ ਕਾਂਗੜਾ ਬਰਾਦਰੀ ਉਹ ਇੰਡੀਆ ਵਿੱਚ ਆਏ ਨੇ ਫਰੀਦਕੋਟ ਵਾਲੇ ਤੇ ਬਾਕੀ ਇਹ ਜਿਹੜਾ ਸਾਰਾ ਮਹੱਲਾ ਨਾ ਇਹ ਕਸ਼ਮੀਰ ਵਿੱਚ ਤੁਹਾਡਾ ਕਿਹੜਾ ਰਜਵਾਲ ਕੰਨਿਆ ਸੀ ਹੈ ਤਹਿਸੀਲ ਅਖਨੂਰ ਸੀ ਸਾਡੀ ਜ਼ਿਲ੍ਹਾ ਜੰਮੂ ਸੀ ਸਾਡਾ ਤੇ ਪਿੰਡ ਦਾ ਨਾਂ ਰਜਵਾਲ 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 ਦੇ ਕੰਡਿਆਲ ਵਿੱਚ ਛੋਟੇ ਛੋਟੇ ਨਾ ਇੱਕ ਨਾਨਕਾ ਸੀ ਮੇਰਾ ਘਰ ਤੇ ਇੱਕ ਸੀ ਦਾਤਕਾ ਸੀ ਸਾਰੇ ਲੋਕ ਆਪਣਾ ਰਿਆਸਤ ਜੰਮੂ ਦੇ ਸਭ ਰਿਆਸਤ ਜੰਮੂ ਦੇ ਕਿਹੜੀ ਬਰਾਦਰੀ ਗੁਜਰ ਬਰਾਦਰੀ ਸਾਰੀ ਤੁਸੀਂ ਕਿਹੜੀ ਜਗ੍ਹਾ ਦੇ ਅਸੀਂ ਤਹਿਸੀਲ ਸਾਂਬਾ ਜ਼ਿਲ੍ਹਾ ਜੰਮੂ ਪਿੰਡ ਮਹੀਨ ਸਰਕਾਰ ਹਾਂਜੀ ਅਸੀਂ ਵੀ ਗੁਜਰੀਆਂ ਦੀ ਇਹ ਵੀ ਸਾਰੇ ਨਾ ਨਜ਼ਦੀਕ ਹੀ ਪਿੰਡ ਨੇ ਜਿਸ ਤਰ੍ਹਾਂ ਹੋ ਗਿਆ ਟਾਂਡਾ ਹੋ ਗਿਆ ਮੋਟਾ ਹੋ ਗਿਆ ਬੁੱਢਣ ਗੁਜਰ ਇਸੇ ਤਰ੍ਹਾਂ ਹੀ ਹੈ ਵੀ ਜਿਹੜੇ ਰਜਵਾਲ ਕੰਨਿਆਲ ਜੋੜੀਆਂ ਫਿਰ ਢੋਕ ਇਸ ਤਰ੍ਹਾਂ ਦੇ ਪਿੰਡ ਪਰ ਮੈਂ ਇੱਥੇ ਦੀ ਪੈਦਾਇਸ਼ ਆਪਣੇ ਬਜ਼ੁਰਗਾਂ ਤੋਂ ਗੱਲਾਂ ਲਾਈਆਂ ਤੁਹਾਨੂੰ ਮੈਂ ਜਿਹਦਾ ਪਹਿਲੇ ਨਾਂ ਸੀ ਮਹੱਲਾ ਮੁੰਦਰਾ ਵਾਲਾ ਅੱਛਾ ਤੇ ਹੁਣ ਉਹਨੂੰ ਕਹਿੰਦੇ ਨੇ ਮਹੱਲਾ ਜਨੂਬੀ ਠੀਕ ਉੱਥੇ ਮੈਂ ਤੁਹਾਨੂੰ ਲੈ ਕੇ ਚੱਲਾਂ ਜੀ ਠੀਕ ਇਹ ਗੁਰਸਤਾ ਪਰਾਂ ਮੋਕੇ ਪਿੰਡ ਵਾਲੇ ਨਿਕਲ ਇਹ ਵੀ ਪੁਰਾਣਾ ਘਰ ਹੈ ਜੀ ਹੈਨਾ ਜੀ ਜੀ ਕਾਫੀ ਘਰ ਹੈਗਾ ਦੁਕਾਨਾਂ ਸੀ ਮਹੱਲਾ ਮੁੰਦਰਾ ਵਾਲਾ ਜਿਹਨੂੰ ਮਹੱਲਾ ਜਨੂਬੀ ਕਹਿੰਦੇ ਨੇ ਪਾਰਟੀਸ਼ਨ ਤੋਂ ਪਹਿਲੇ ਮਹੱਲਾ ਮੁੰਦਰਾ ਵਾਲਾ ਲਬਾਣਿਆਂ ਦੀ ਸਭ ਕਾਸਟ ਸੀ ਅੱਛਾ ਅੱਛਾ ਠੀਕ ਦੇ ਪੁਰਾਣੇ ਦੁਕਾਨਾਂ ਮੌਜੂਦ ਨੇ ਸਹੀ ਵਾਹ ਜੀ ਵਾਹ ਸਾਰੇ ਲਬਾਣਿਆਂ ਦੀਆਂ ਦੁਕਾਨਾਂ ਠੀਕ ਹੈ ਮਹੱਲਾ ਮੁੰਦਰਾ ਦੇ ਵਿੱਚ ਅਸੀਂ ਮੌਜੂਦ ਹਾਂ ਜੀ ਇਸ ਵੇਲੇ ਕਿੱਡੇ ਖੂਬਸੂਰਤ ਦਰਬਾਰ ਹੈ ਵੀ ਪੁਰਾਣੀਆਂ ਦੁਕਾਨਾਂ ਪਾਰਟੀਸ਼ਿਪ ਪਹਿਲੇ ਨਹੀਂ ਸਾਰਾ ਬੜਾ ਰਾਗ ਲਾਪਰਵਾਹੀ ਯਾਰ ਜੀ ਸੋ ਭਾਈ ਗੁਰਦੁਆਰਾ ਹਜੇ ਕਾਫੀ ਲੰਬਾ ਉੱਥੇ ਤੱਕ ਸੀ ਅੱਧਾ ਹਿੱਸਾ ਬਣ ਗਿਆ ਥੋੜਾ ਜਿਹਾ ਹਿੱਸਾ ਠੀਕ ਇਹ ਬੱਚੇ ਹੈ ਜੀ ਲੋ ਜੀ ਇਹ ਪੁਰਾਣੇ ਦੌਰ ਦੀ ਕਾਸੀ ਕਰ ਰਹੀ ਹੈ ਬਿਲਡਿੰਗ ਇਹ ਗੁਰਦੁਆਰਾ ਸੀ ਗੁਰਦੁਆਰਾ ਸੀ ਮਹੱਲਾ ਮੁੰਦਰਾ ਵਾਲੇ ਦਾ ਠੀਕ ਬਸ ਜੀ ਇਹ ਅੱਗੇ ਮਹੱਲਾ ਅੱਗੇ ਨਿਕਲ ਜਾਂਦਾ ਇੱਧਰ ਵੀ ਆ ਮੋਟਾ ਪਿੰਡ ਚਲੀ ਜਾਂਦੀ ਮੋਟਾ ਹਾਂ ਅੱਗੇ ਜਾਣਾ ਸੜਕ ਆ ਗਈ ਮੋਟਾ ਪਿੰਡ ਆ ਜਾਏਗਾ
ठीक हो गया लो जी हले तक असि मोहला मुंदर मौजूद हाँ मुंदर सिख है अच्छा अच्छा मुंदर मुंदर पहचान सी उन्होंने कास्ट ही छप्पड़ जी इथे ना एक बड़ा मशहूर मेले शाह अच्छा पठा भी सी बाबे फरमान ने जिक्र किया है इधर ओदी हवेली हुंदी सी अच्छा मेले शाह दी बड़ी वड्डी ठीक है ठीक है ए की छप्पड़ियां वैसे वार ने गली तो अगर दूसरा महला शुरू हो जाना है भी ना पुराने दौर ते पुराना घर है ना लो जी है पुराने दौर च लोग इस तरह के घर बनाया करते इस तरह के सानू घर देखने मिल रहे हैं जी अस भाई सानू दसो जी हुण असीं इस वेले टांडा दे किस महल्ले दे विच मौजूद हां पार्टीशन तो पहले इस महल्ले दा नाम सी महल्ला मठौणा दा महल्ला मठौणा दा ए भी इक लबाने सिखा च सी मठौण अच्छा इन महल्ला मठौणा दा कहंदे सी ठीक कस्बा टांडा जिला गुजरात मौजूद महला मठौणा दा ਉਹਦਾ ਤੁਹਾਨੂੰ ਵੀ ਦਿਖਾ ਰਿਹਾ ਮਹੱਲਾ ਮਠੌਣਾ ਪਾਰਟੀਸ਼ਨ ਤੋਂ ਪਹਿਲੇ ਦਾ ਨਾਂ ਸੀ ਚਬਾਰਾ ਸੀ ਸਰਦਾਰ ਮਾਨ ਸਿੰਘ ਚੱਕੀ ਵਾਲੇ ਦਾ ਜਬਰਦਸਤ ਚਬਾਰਾ ਚਬਾਰਾ ਸੀ ਪਿੱਛੇ ਕਮਰੇ ਸਨ ਜੀ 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 ਸਿਰਫ ਬਾਹਰ ਆਪਣਾ ਸਰਦਾਰ ਮਾਨ ਸਿੰਘ ਚੱਕੀ ਵਾਲੇ ਬਹੁਤ ਮਸ਼ਹੂਰ ਬੰਦੇ ਸਨ ਕਿਉਂਕਿ ਉਹਨਾਂ ਦੀ ਚੱਕੀ ਉਸ ਦੌਰ ਚ ਬੜੀ ਚੱਲਿਆ ਕਰਦੀ ਤੇ ਉੱਥੇ ਲੋਕਾਂ ਨੇ ਆਉਣਾ ਜਾਣਾ ਚਬਾਰਾ ਬਣਿਆ ਸੀ ਗੈਲਰੀ ਮੈਂ ਖੁਦ ਦੇਖਿਆ ਬਹੁਤ ਅੱਛੀ ਤਰ੍ਹਾਂ ਅੱਛਾ ਅੱਛਾ ਲੇਕਿਨ ਹੁਣ ਸਾਲ ਡੇਢ ਹੋ ਗਿਆ ਗਿਰ ਗਿਆ ਇੱਥੋਂ ਦਾ ਨਾਮ ਵੀ ਲਿਖਿਆ ਹੁੰਦਾ ਸੀ ਅੱਛਾ ਮਾਨ ਸਿੰਘ ਉਹ ਵੀ ਲਬਾਣੇ ਸਾ ਮੱਖਣ ਸਿੰਘ ਲੰਗੜਾ ਵੀ ਕਹਿੰਦੇ ਸੀ ਘਰ ਪਿੱਛੇ ਤੁਹਾਨੂੰ ਦਿਖਾ ਕੇ ਆਏ ਜੀ ਮਾਨ ਸਿੰਘ ਚੱਕੀ ਵਾਲੇ ਓਹਦੇ ਨਾਲ ਹੀ ਆ ਗਲੀ ਅੱਗੋਂ ਸੱਜੇ ਜਾਂਦੀ ਚੁਬਾਰਾ ਜੀ ਕੈਪਟਨ ਬਾਬੂ ਕੇਰ ਸਿੰਘ ਦਰਵਾਜ਼ਾ ਉਹੀ ਸਿਰਫ ਟੈਲ ਲੱਗੀ ਚੁਬਾਰਾ ਕੁਮਾਰੋ ਕਹਿੰਦਾ ਚੌਧਰੀ ਗ੍ਰਾਮ ਬਾਸ ਨੂੰ ਰਾਤ ਹੋਇਆ ਹਕੂਮਤ ਸਿੰਘ ਖੱਤਰੀ ਅੱਛਾ ਉਹਦਾ ਘਰ ਸੀ ਕੈਪਟਨ ਸਾਹਿਬ ਦੇ ਨਾਲ ਦਾ ਘਰ ਉਹ ਕੈਪਟਨ ਬਾਬੂ ਸਿੰਘ ਸਿੰਘ ਦਾ ਘਰ ਸੀ ਵਾਹ ਜੀ ਵਾਹ ਇਹ ਵੀ ਕਿਸੇ ਖੱਤਰੀ ਦਾ ਘਰ ਸੀ ਪੁਰਾਣਾ ਇਹ ਵੱਲ ਇਹ ਕੁੱਝ ਸਾਡੇ ਹੈ ਸਭ ਪੁਰਾਣੀ ਗਿੱਟ ਨਾਨਕ ਸ਼ਾਹੀ ਗਿੱਟ ਦੇ ਘਰ ਬਣੇ ਹੋਏ ਜੀ ਮਹੱਲਾ ਉਹੀ ਹੈ ਹੁਣ ਹੁਣ ਇਹਦਾ ਨਾਮ ਹੈ ਮਹੱਲਾ ਬਾਬਾ ਦੂਰੀ ਵਾਲਾ ਦਰਬਾਰ ਬਾਬਾ ਦੂਰੀ ਵਾਲਾ ਦਰਬਾਰ ਅੱਛਾ ਇਹ ਵੀ ਸਾਹਮਣੇ ਨਾ ਸਿੱਖਾਂ ਦੇ ਘਰ ਪਾਉਣਾ ਦਰਵਾਜ਼ਾ ਇਹ ਦਰਵਾਜ਼ਾ ਵੇਖੋ ਜੀ ਇਹ ਵਾਲਾ ਇਹ ਵੀ ਘਰ ਪੁਰਾਣਾ ਜੀ ਬਾਜ਼ਾਰ ਨਿਕਲ ਉਸੇ ਬਾਜ਼ਾਰ ਹੈ ਨਾ
पार्टीशन पहले उस महल का ना महला बानिया का अच्छा हूं महल का ना चेंज होना तो इधर ला चलना सब दुकाना पुरानी है जी मतलब जी टांडे शहर तू निकलती सी पिंड ककियां नू उस सड़क ते या उस रूट ते मौजूद है सी टांडे दे विच लेकिन आ गली सानू अगे ककियां पिंड लै गए पार्टीशन तो पहले जिथे मौजूद काफी पुराने बानिया खतरिया मिल जाएगा एक बन रहा जी नवा है पुराना मकान सी गुर गया कैप्टन शेर सिंह कैप्टन शेर सिंह का घर सी है कैप्टन शेर सिंह अच्छा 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 लोहिया घर कैप्टन शेर सिंह का ठीक है ठीक है राधा सिंह लबाणा इक्की छे 1938 तमीर कराया गुरमुखी जी भी ना लिखा राधा सिंह इक्की छे 1938 राधा ए थले राधा सिंह इंग्लिश लिखे है उत्ते राधा सिंह लबाणा गुरमुखी जी लिखे अच्छा अच्छा घर रोड निकल जाता है ककियां सुरखपुर ठीक है रोड ने सुरखपुर जाना है ककियां रंगड़ा बरमला जी टांडे का सब तू तारीखी मतलब जिन्हों बदमाश टाइप कहते लोगों का महला महला गढ़ी जेडे डाडे लुबाने तगड़े तगड़े खाते पीते नौकरी पेशा सारा पुराना महला एदा ना सिर्फ रह गया महला गढ़ी बाकी सब दे चेंज हो देखो जी महला गढ़ी दे विच जी एक घर पुराने दौर का बड़िया रीझां नाल बनाए गए घर जी सब इत्थे रहे
ਗਲੀ ਚ ਤਕਰੀਬਨ 12 ਗਲੀਆਂ ਨੇ ਇਸ ਤਰ੍ਹਾਂ। कलर दी कली करांदे हां लोग है भी सौ साल ਪੁਰਾਣੀ ਤਰਜ਼ੇ ਅਮਲ ਦੇ ਜਿਹੜੇ ਘਰ ਬਣਾਏ ਬੜੇ ਮਕਾਨ ਨੇ ਸਹੀ ਫਿਰ ਐਂਡ ਤੇ ਜਾ ਕੇ ਇੱਕ ਮਹੱਲਾ ਸੀਗਾ ਜਮਾਸ ਮਹੱਲਾ ਫਲਾਈ ਵਾਲਾ ਅੱਛਾ ਲੇਕਿਨ ਉਹ ਵੀ ਮਹੱਲੇ ਕੜੀ ਚ ਸ਼ਾਮਿਲ ਹੋ ਗਿਆ ਠੀਕ ਹੈ ਠੀਕ ਹੈ ਦਰਬਾਰ ਪਾਕਿਸ਼ਤ ਪਹਿਲੇ ਦਾ ਠੀਕ ਹੈ ਬਜ਼ੁਰਗਾਂ ਦਾ ਨਾਂ ਪੀਰਜ਼ਾਰ ਵਾਲੀ ਸਰਕਾਰ ਜਿਹੜਾ ਕਿ ਜੀ ਮੁਹੱਲਾ ਗੜੀ ਟਾਂਡਾ ਕਸਬਾ ਦੇ ਵਿੱਚ ਮੌਜੂਦ ਹੈ ਪਾਰਟੀਸ਼ਨ ਤੋਂ ਪਹਿਲੇ ਦਾ ਨਿਸ਼ਾਨ ਹੈ ਬਜ਼ੁਰਗਾਂ ਦੀ ਦਰਗਾਹ ਸ਼ਰੀਫ ਜ਼ਾਰ ਵਾਲੀ ਸਰਕਾਰ ਇੱਥੇ ਆਰਾਮ ਫਰਮਾ ਰਹੇ ਨੇ ਜੀ ਘਰ ਸੀ ਦੋ ਭਰਾ ਸੀ ਪ੍ਰਤਾਪ ਸਿੰਘ ਤੇ ਪ੍ਰਹਲਾਦ ਸਿੰਘ ਅੱਛਾ ਸਨ ਆਪ ਸੂਬੇਦਾਰ ਨੱਥਾ ਸਿੰਘ ਬਾਜ਼ਾਰ ਨਿਕਲ ਜਾਂਦਾ ਟਾਂਗੇ ਵਾਲਾ ਅੱਡਾ ਜਿਹਨੂੰ ਕਹਿੰਦੇ ਸੀ ਭਾਰਤ ਸਿੰਘ ਪਹਿਲੇ ਗੋਰਮੈਂਟ ਨੇ ਨਾ ਚਾਰ ਦੀਵਾਰੀ ਕਰ ਦਿੱਤੀ ਪਾਰਕ ਬਣਾਉਣ ਲਈ ਪਰ ਪਾਰਕ ਵੀ ਬਸ ਇਸ ਤਰ੍ਹਾਂ ਤੋੜ ਫੋੜ ਦਾ ਸ਼ਿਕਾਰ ਹੈ ਤੇ ਲੋਕ ਕਚਰਾ ਸੱਟ ਦਿੰਦੇ ਨੇ ਮਸਜਿਦ ਪੁਰਾਣੀ ਹੈ ਨਵੀਂ ਬਣੀ ਹੈ ਲੇਕਿਨ ਪਾਰਟੀਸ਼ਨ ਤੋਂ ਪਹਿਲੇ ਟਾਂਡੇ ਦੀ ਆਹੀ ਮਸਜਿਦ ਸੀ ਐਸੀ ਛੱਪੜ ਦਾ ਕੋਈ ਨਾਮ ਵੀ ਸੀ ਮਤਲਬ ਪਹਾੜ ਵਾਲਾ ਛੱਪੜੀ ਆ ਬੰਨੀ ਕਹਿੰਦੇ ਸੀ ਬੰਨੀ ਇਹ ਮਸਜਿਦ ਮਸ਼ਹੂਰ ਸੀ ਮਸਜਿਦ ਤਲਾਬ ਵਾਲੀ ਮਸਜਿਦ ਤਲਾਬ ਵਾਲੀ ਇਹ ਪਾਰਟੀਸ਼ਨ ਤੋਂ ਪਹਿਲੇ ਇੱਕ ਮਸਜਿਦ ਟਾਂਡੇ ਚ ਸਿਰਫ ਇੱਕ ਮਸਜਿਦ ਸੀ ਮਸਜਿਦ ਤਲਾਬ ਵਾਲੀ ਇਹ ਪੁਰਾਣੀ ਮਸਜਿਦ ਹੈ ਜੀ ਦੁਬਾਰਾ ਬਣਾਈ ਗਈ ਠੀਕ ਹਾਂਜੀ ਉਹ ਤੇ ਫਿਰ ਵਕਤ ਦੇ ਨਾਲ ਪੰਜ ਮਰਲੇ ਚ ਸੀ ਠੀਕ ਪਰ ਬਾਅਦ ਚ ਲੋਕਾਂ ਕੋਲ ਜਗ੍ਹਾ ਲੈ ਕੇ ਸਾਈਡਾਂ ਤੇ ਹੁੰਦਾ ਠੀਕ ਠੀਕ ਇਹ ਛੱਪੜ ਦੀ ਜਿਹੜੀ ਰਾਜ਼ੀ ਘਟੀ ਕਿ ਉੱਡਾ ਹੀ ਰਿਹਾ ਨਹੀਂ ਘੱਟ ਗਈ ਕੁਝ ਲੋਕਾਂ ਨੇ ਜਿਹੜੇ ਮਹਾਜਰ ਆਏ ਸੀ ਨਾ ਕੁਝ ਉਹਨਾਂ ਨੇ ਕੁਝ ਮੇਰਾ ਖਿਆਲ ਹੈ ਮਸਜਿਦ ਚ ਵੀ ਹਿੱਸਾ ਇਹਨੂੰ ਦਿੱਤਾ ਗਿਆ ਰਲਾ ਦਿੱਤਾ ਗਿਆ ਇਹ ਸਾਹਮਣੇ ਮਹੱਲਾ ਕੋਟ ਹੈ ਮੁਹੰਮਦੀਨ ਮਰੂਮ ਚੱਕੀ ਆਲੇ ਚੱਕੀ ਆਲੇ ਮਾਨ ਸਿੰਘ ਮਾਨ ਸਿੰਘ ਦੀ ਜਿਹੜੀ ਬੜੀ ਆਪਣਾ ਆਪਸ ਬਹਿਣਾ ਖਲਾਉਣਾ ਸੀ ਹਨਾ ਬੜੀ ਯਾਰੀ ਦੋਸਤੀ ਸੀ ਲੋ ਜੀ ਮੈਂ ਤੁਹਾਨੂੰ ਉਹ ਜਗ੍ਹਾ ਦਿਖਾ ਰਿਹਾ ਵਾ ਕਿ ਜਿੱਥੇ ਸਰਦਾਰ ਮਾਨ ਸਿੰਘ ਲੁਬਾਣਾ ਉਹਨਾਂ ਦੀ ਚੱਕੀ ਸੀ ਮੁਹੰਮਦੀਨ ਜਿਹੜੇ ਉਹਨਾਂ ਦੇ ਬੇਲੀ ਸਨ ਯਾਰ ਸਨ ਜਿੱਥੇ ਉਹਨਾਂ ਨੇ ਬਹਿਣਾ ਖਲਾਉਣਾ ਹੋਰ ਵੀ ਦੂਸਰੇ ਪਿੰਡਾਂ ਦੇ ਵੀ ਟਾਂਡਾ ਤੇ ਖੈਰ ਬਹਿੰਦੇ ਸਨ ਚੱਕੀ ਚ ਦੂਸਰੇ ਪਿੰਡਾਂ ਦੇ ਵੀ ਲੋਕ ਇੱਥੇ ਆ ਕੇ ਨਾ ਨਾਲ ਦਾਣੇ ਪਿਆਣੇ ਤੇ ਨਾਲ ਗੱਪਾਂ ਛੱਪਾਂ ਪਈਆਂ ਮਾਰਨ ਉਹ ਜਗ੍ਹਾ ਹੈ ਜੀ।